ਪਾਕਿਸਤਾਨ ਫੌਜ ਦੇ ਮੁਖੀ ਨਾਲ ਗਲੇ ਮਿਲਣ ਤੋਂ ਬਾਅਦ ਵਿਰੋਧੀਆਂ ਦੇ ਨਿਸ਼ਾਨੇ ਤੇ ਆਏ ਪੰਜਾਬ ਦੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਆਖਿਰਕਾਰ ਇਸ ਘਟਨਾ ਤੋਂ ਪਰਦਾ ਚੁੱਕ ਹੀ ਦਿੱਤਾ ਹੈ। ਇਸਲਾਮਾਬਾਦ 'ਚ ਪ੍ਰੈਸ ਕਾਨਫਰੰਸ ਵਿੱਚ ਸਿੱਧੂ ਨੇ ਦੱਸਿਆ ਕਿ ਉਹ ਪਾਕ ਫੌਜ ਦੇ ਮੁਖੀ ਕਮਰ ਜਵੇਦ ਬਾਜਵਾ ਨਾਲ ਗਲੇ ਇਸ ਲਈ ਮਿਲੇ ਸਨ ਕਿਉਂਕਿ ਉਹਨਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਬਾਰੇ ਵਿਚਾਰ ਕੀਤੇ ਜਾਣ ਬਾਰੇ ਦੱਸਿਆ ਸੀ। ਸਿੱਧੂ ਨੇ ਇਸ ਮੌਕੇ ਦੱਸਿਆ ਹੈ ਕਿ ਪਾਕਿਸਤਾਨ ਫੌਜ ਮੁਖੀ ਬਾਜਵਾ ਨੇ ਇਮਰਾਨ ਖਾਨ ਦੇ ਸਹੁੰ ਚੁੱਕ ਸਮਾਗਮ ਵਿੱਚ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਮੌਕੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਬਾਰੇ ਜਾਰੀ ਵਿਚਾਰਾਂ ਬਾਰੇ ਦੱਸਿਆ ਤਾਂ ਉਹਨਾਂ ਨੂੰ ਬੇਹੱਦ ਖੁਸ਼ੀ ਹੋਈ। ਨਵਜੋਤ ਸਿੰਘ ਸਿੱਧੂ ਨੇ ਦਾਅਵਾ ਕੀਤਾ ਹੈ ਕਿ ਜੇਕਰ ਦੋਵਾਂ ਮੁਲਕਾਂ ਦੇ ਪੰਜਾਬਾਂ ਦੇ ਬੂਹੇ ਇੱਕ ਦੂਜੇ ਲਈ ਖੋਲ੍ਹ ਦਿੱਤੇ ਜਾਣ ਤਾਂ ਉਹਨਾਂ ਨੂੰ ਯਕੀਨ ਹੈ ਕਿ ਦੋਵੇਂ ਸੂਬੇ 6 ਮਹੀਨਿਆਂ ਵਿੱਚ 6 ਸਾਲ ਜਿੰਨੀ ਤਰੱਕੀ ਕਰ ਸਕਦੇ ਹਨ। ਇਸ ਦੇ ਨਾਲ ਹੀ ਸਿੱਧੂ ਨੇ ਦੋਵਾਂ ਦੇਸ਼ਾਂ ਦਰਮਿਆਨ ਅਮਨ ਚੈਨ ਦੀ ਗੱਲ ਵੀ ਕੀਤੀ ਹੈ। ਖਾਨ ਸਾਹਿਬ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ ਉਹਨੂੰ ਕਿਸੇ ਛੋਟੇ ਦਾਇਰੇ 'ਚ ਨਹੀਂ ਰੱਖਣਾ ਚਾਹੁੰਦਾ। ਛੋਟੇ ਦਾਇਰੇ 'ਚ ਰੱਖਣਾ ਠੀਕ ਨਹੀਂ ਹੈ। ਖਾਨ ਸਾਹਿਬ ਨੇ ਕਿਹਾ ਕਿ ਤੁਸੀਂ ਇੱਕ ਕਦਮ ਤੁਰੋ ਅਤੇ ਅਸੀਂ ਦੋ ਕਦਮ ਆਵਾਂਗੇ। ਵੇਖਿਆ ਜਾਏ ਤਾਂ ਇਸ ਸਟੇਟਮੈਂਟ ਨੂੰ ਹੀ ਅਗਰ ਤੁਸੀਂ ਦੇਖੋ ਤਾਂ ਬਹੁਤ ਕੁਛ ਕਹਿ ਦਿੰਦੀ। ਕਈ ਵਾਰ ਸਾਗਰ ਗਾਗਰ 'ਚ ਪੈ ਜਾਂਦਾ, ਕਈ ਵਾਰ ਇੱਕ ਲਾਈਨ ਛੋਟੀ ਜਿਹੀ ਗ੍ਰੰਥਾਂ ਨਾਲੋਂ ਵੱਧ ਕਹਿ ਜਾਂਦੀ। ਇਹ ਸਾਡਾ ਫਰਜ਼ ਹੈ, ਇਹ ਸਾਡਾ ਦਾਇਤਵ ਹੈ ਕਿ ਅਸੀਂ ਵਾਪਸ ਜਾ ਕੇ ਸਰਕਾਰਾਂ ਨੂੰ ਉਹਨਾਂ ਨਾਲ ਰਾਬਤਾ ਕਰਕੇ ਗੁਫ਼ਤਗੂ ਕਰਕੇ ਉਹਨਾਂ ਨੂੰ ਇੰਨਾ ਪ੍ਰੇਰਿਤ ਕਰੀਏ ਕਿ ਉਹ ਇੱਕ ਕਦਮ ਚੱਲਣ। ਅਤੇ ਮੈਨੂੰ ਵਿਸ਼ਵਾਸ ਹੈ ਔਰ ਆਸ ਹੈ ਕਿ ਜੇ ਉਹ ਇੱਕ ਕਦਮ ਚੱਲਣਗੀਆਂ ਤਾਂ ਇੱਧਰੋਂ ਦੋ ਕਦਮ ਚੱਲਿਆ ਜਾਏਗਾ। ਇਹ ਬਹੁਤ ਵੱਡੀ ਉਮੀਦ ਹੈ, ਇਹ ਬਹੁਤ ਵੱਡੀ ਆਸ ਹੈ। ਮੈਂ ਕਹਿੰਦਾ ਜੇ ਆਸ ਦੀ ਗੱਲ ਕਰਾਂ ਕਿ ਦੋਵੇਂ ਪੰਜਾਬ ਅਗਰ ਬਾਰਡਰ ਖੋਲ੍ਹ ਦੇਣ ਅਤੇ 6 ਮਹੀਨਿਆਂ ਦੇ ਵਿੱਚ 60 ਸਾਲਾਂ ਦੀ ਤਰੱਕੀ ਦੀ ਸੰਭਾਵਨਾ ਹੈ, 60 ਸਾਲਾਂ ਦੀ ਤਰੱਕੀ ਦੀ ਸੰਭਾਵਨਾ। ਸੋ ਇਹ ਆਸ ਅਤੇ ਤਾਂਘ ਕਈ ਵਾਰ ਵੱਡੇ ਵੱਡੇ ਸ਼ਾਸਤਰ ਫੇਲ ਹੋ ਜਾਂਦੇ ਆ ਔਰ ਨੀਅਤ ਜਿਹੜੀ ਸਾਫ ਨੀਅਤ ਹੈ ਉਹ ਕਿਤੇ ਅੱਗੇ ਲੰਘ ਜਾਂਦੀ। ਮੈਂ ਸੋਚ ਕੇ ਆਇਆ ਸੀਗਾ ਕਿ ਮੈਂ ਤਾਂ ਇੱਥੇ ਦੋਸਤੀ ਯਾਰਾਨੇ ਕਰਕੇ ਚੱਲਿਆ, ਕੋਈ ਪੋਲੀਟੀਕਲ ਗੱਲ ਤਾਂ ਕਰਨੀ ਨਹੀਂ। ਅੱਜ ਸਵੇਰੇ ਜਨਰਲ ਬਾਜਵਾ ਸਾਹਿਬ ਆਏ ਔਰ ਮੇਰੀ ਇੱਕ ਫਿਲੋਸਫੀ ਹੈ ਕਿ ਤਿਨਕੇ ਨਾਲੋਂ ਹਲਕੀ ਹੁੰਦੀ ਹੈ ਰੂਈ, ਰੂਈ ਨਾਲੋਂ ਹਲਕਾ ਮੰਗਣ ਵਾਲਾ ਆਦਮੀ। ਬਿਨ ਮੰਗੇ ਮੋਤੀ ਮਿਲਦੇ ਆ, ਮੰਗ ਕੇ ਭੀਖ ਨਹੀਂ ਮਿਲਦੀ। ਅਤੇ ਇਹ ਜਿਹੜਾ ਬਿਨ ਮੰਗੇ ਮੋਤੀ ਮਿਲਦੇ ਆ ਇਹਦਾ ਮੈਂ ਤੁਹਾਨੂੰ ਉਦਾਹਰਣ ਦੇਣਾ ਚਾਹੁੰਦਾ। ਅੱਜ ਜਨਰਲ ਬਾਜਵਾ ਮੇਰੇ ਕੋਲ ਆਏ ਅਤੇ ਮੈਨੂੰ ਕਹਿਣ ਲੱਗੇ ਕਿ ਜਦੋਂ ਬਾਬਾ ਜੀ ਦਾ 550ਵਾਂ ਬਾਬਾ ਨਾਨਕ ਦਾ 550ਵਾਂ ਗੁਰਪੁਰਬ ਜਨਮਦਿਨ ਤੁਸੀਂ ਮਨਾਓਗੇ ਅਤੇ ਅਸੀਂ ਕਰਤਾਰਪੁਰ ਵਾਲਾ ਲਾਂਘਾ ਖੋਲ੍ਹਣ ਦੀ ਸੋਚ ਰਹੇ। ਹੁਣ ਦੱਸੋ ਕਾਇਨਾਤ ਮਿਲ, ਸਭ ਕੁਛ ਹੀ ਮਿਲ ਗਿਆ, ਮਤਲਬ ਇਸ ਇੱਕ ਲਾਈਨ ਦੇ ਵਿੱਚ ਇੰਨਾ ਕੁਛ ਉਹ ਮੈਨੂੰ ਦੇ ਗਏ ਅਤੇ ਮੈਨੂੰ ਕਹਿੰਦੇ, ਮੈਂ ਕਿਹਾ ਜੀ ਮੈਂ ਤਾਂ ਸੋਚ ਰਿਹਾ ਸੀਗਾ ਵੀ ਚੀਫ ਮਿਨਿਸਟਰ ਸਾਹਿਬ ਨੂੰ ਇੱਥੇ ਖਾਨ ਸਾਹਿਬ ਦੇ ਕੋਲ ਲਿਆਵਾਂਗਾ ਅਤੇ ਨਨਕਾਣਾ ਸਾਹਿਬ ਤੋਂ ਅਸੀਂ ਆਪਣੀ ਯਾਤਰਾ ਸ਼ੁਰੂ ਕਰਾਂਗੇ ਅਤੇ ਉਹ ਯਾਤਰਾ ਜਦੋਂ ਸ਼ੁਰੂ ਹੋਏਗੀ ਤਾਂ ਬੜਾ ਇਫੈਕਟ ਪਏਗਾ ਔਰ ਬੜੀ ਮੰਗ ਹੈ ਇਹ ਪੰਜਾਬਾਂ ਦੀ ਕਿ ਭਾਈ ਉਹ ਕਰਤਾਰਪੁਰ ਵਾਲਾ ਲਾਂਘਾ ਜਿਹੜੀ ਬਾਬਾ ਜੀ ਦੇ
ਗੁਰਦੁਆਰੇ ਨੂੰ ਜਾਂਦਾ ਹੈ ਉਹ ਖੋਲ੍ਹ ਦਿੱਤਾ ਜਾਵੇ। ਉਹ ਦੋਨੋਂ ਹੀ ਗੱਲਾਂ ਅੱਜ ਬਗੈਰ ਕਹੇ ਬਗੈਰ ਮੰਗੇ ਜਨਰਲ ਸਾਹਿਬ ਨੇ ਜੱਫੀ ਪਾ ਕੇ ਮੇਰੇ ਨਾਲ ਕੀਤੀਆਂ ਔਰ ਫਿਰ ਉਹਨਾਂ ਨੇ ਇੱਕ ਗੱਲ ਕਹੀ ਵੀ ਵਾਂਟ ਪੀਸ। ਸੋ ਇਹ ਦਾਰੋ ਮਦਾਰ ਹੈ ਸਾਹਿਬ ਕਿ ਇੱਕ ਕਦਮ ਅਸੀਂ ਤੁਰੀਏ ਅਤੇ ਦੋ ਕਦਮ ਕੋਈ ਹੋਰ ਆਵੇ। ਕਦ ਤੱਕ ਅਸੀਂ ਲਾਲ ਸਮੁੰਦਰ 'ਚ ਤੈਰਾਂਗੇ? ਲਾਲ ਸਮੁੰਦਰ ਉਹ ਹੈ ਜਿੱਥੇ ਹਰ ਕੋਈ ਇੱਕ ਦੂਸਰੇ ਨੂੰ ਵੱਢਦਾ ਅਤੇ ਲਾਲ ਹੋਇਆ ਇੱਕ ਨੀਲਾ ਸਮੁੰਦਰ ਬਣਾਈਏ ਜਿੱਥੇ ਸਭ ਦੇ ਤੈਰਨ ਦੀ ਥਾਂ ਹੋਵੇ। ਲੈਟ ਅਸ ਸਵਿਮ ਇਨ ਦ ਬਲੂ ਓਸ਼ਨ, ਲੈਟ ਅਸ ਸ਼ਨ ਦ ਰੈੱਡ ਓਸ਼ਨ। ਬਿਊਰੋ ਰਿਪੋਰਟ, ਪੰਜਾਬ ਟੂਡੇ।